ਭਾਰ ਖੜਨਾ, ਦੂਈ ਲੱਤ ਇੱਥੇ ਗੋਡੇ ਤੋਂ ਉੱਪਰ ਲਾ ਕੇ ਰੱਖਣੀ ਹੈ, ਨਾਲ ਉੱਪਰ ਨੂੰ ਮੂੰਹ ਰੱਖਣਾ ਆਕਾਸ਼ ਵਿੱਚ ਨੂੰ। ਠੰਡੇ ਨਾ ਬਹਿਤ ਹਨ, ਠਾੜੇ ਖੜੇ ਰਹਿਣੇ, ਬਹਿਣਾ ਨਹੀਂ ਹੈ, ਨਾ ਬਹਿਤ ਹਨ, ਬਹਿਣੇ ਨਹੀਂ ਹਨ। ਇਹ ਵੀ ਭਗਤੀ ਹੈ ਇੱਕ। ਐਸੇ ਐਸੇ ਕੰਮ ਵੀ ਲੋਕ ਕਰਦੇ ਨੇ। ਗੁਰਬਾਣੀ ਇਹਨੂੰ ਨਕਾਰਦੀ ਹੈ, ਕਿਉਂਕਿ ਗਿਆਨ ਤੇ ਬਿਨਾਂ ਸਮਝੇ ਨੀ ਕੈਸੇ ਪਾਵੇ ਭਗਵੰਤ ਕੋ, ਗਿਆਨ ਕੇ ਬਿਨ ਕੈਸੇ ਪਾਵੇ ਭਗਵੰਤ ਕੋ। ਭਗਵੰਤ ਕਬੀਰ ਵੀ ਕਹਿੰਦਾ ਜੈ ਗਿਆਨ ਤੈ ਧਰਮ, ਜੇ ਗਿਆਨ ਨਹੀਂ ਤਾਂ ਧਰਮ ਹੈ। ਇਹ ਧਰਮ ਕਰਮ ਨਹੀਂ ਆਣਾ, ਇਹ ਕਰਮ ਧਰਮ ਨੇ। ਕਰਮ ਕਰਦੇ ਨੇ ਜੋ ਧਰਮ ਦਾ ਸਾਨੂੰ ਗਿਆਨ ਹੋ ਜਾਵੇ, ਅਜੋ ਤਾਂ ਧਰਮ ਦਾ ਗਿਆਨ ਵੀ ਨਹੀਂ ਹੈ ਇਹਨਾਂ ਨੂੰ, ਧਰਮ ਦੀ ਸਮਝ ਹੀ ਨਹੀਂ ਹੈ ਧਰਮ ਕੀ ਹੁੰਦਾ। ਪਹਿਲਾਂ ਧਰਮ ਦੀ ਸਮਝ ਹੋਵੇ, ਫਿਰ ਧਰਮ ਕਰੇ, ਫਿਰ ਉਹ ਚੋਂ ਫਲ ਪ੍ਰਾਪਤ ਕਰੇ। ਗੁਰਬਾਣੀ ਇਹਨਾਂ ਨੂੰ ਧਰਮ ਜੋ ਮੰਨਦੀ ਨਹੀਂ, ਇਹ ਧਰਮਾਂ ਨੂੰ ਧਰਮ ਨਹੀਂ ਮੰਨਦੀ, ਤਾਂ ਨਹੀਂ ਮੰਨਦੀ, ਇਹ ਧਰਮ ਹੈ ਨਹੀਂ। ਫਿਰ ਧਰਮ ਦੇ ਨਾਂ 'ਤੇ ਜਿਹੜੇ ਕੰਮ ਕਰਦੇ ਨੇ ਲੋਕ, ਇਹਦਾ ਮਤਲਬ ਉਹਨਾਂ ਨੂੰ ਧਰਮ ਦੀ ਸਮਝ ਨਹੀਂ। ਆਪਣੀ ਜਾਣ ਤਾਂ ਧਰਮ ਹੀ ਕਰਦੇ ਨੇ, ਉਹ ਪਾਪ ਨਹੀਂ ਕਰਦੇ, ਪਰ ਉਹ ਧਰਮ ਹੈ ਨਹੀਂ। ਪਖੰਡ, ਪਖੰਡ ਵੀ ਨਹੀਂ, ਜੇ ਕੋਈ ਇਮਾਨਦਾਰੀ ਨਾਲ ਕਰਦਾ ਪਖੰਡ ਵੀ ਹੈ ਨਹੀਂ, ਅਗਿਆਨਤ ਹੈ। ਭਰਮ, ਭਰਮ ਵੀ ਅਸੀਂ ਕਰਦੇ ਹਾਂ, ਭਰਮੇ ਭੁੱਲਾ ਦਾ ਦਸਤਾਵੇ ਆ ਨਾ, ਭੱਜਿਆ ਫਿਰਦਾ ਬਥੇਰਾ ਉਹ ਧਰਮ ਦੇ ਕੰਮ ਨੂੰ ਤਾਂ। ਮਾਨਵ ਫਨਿੰਦ ਦੇਵ ਦਾਨਵ ਨਾ ਪਾਵੇ ਭੇਵ। ਆਹ ਦੇਖੋ, ਮਾਨਵ ਆਦਮੀ ਫਨਿੰਦ, ਫਨਿੰਦ ਫਨਿੰਦ ਉਹੀ ਨੇ ਜਿਹੜੇ ਭੋਰਿਆਂ ਚ ਬਹਿੰਦੇ ਨੇ। ਦੇਵ ਦਾਨਵ, ਦੇਵਤੇ ਨੇ, ਦਾਨਵ ਨੇ, ਰਾਕਸ਼ਸ ਨੇ, ਨਾ ਪਾਵੇ ਭੇਵ। ਕਿਸੇ ਨੇ ਇਹਨੂੰ ਸਮਝ ਨਹੀਂ ਆਈ ਗੱਲ ਕਰਨਾ ਕੀ ਹੈ, ਧਰਮ ਦਾ ਕਰਮ ਕੀ ਹੈ, ਕਰਨਾ ਕੀ ਹੈ, ਕਿਸੇ ਨੂੰ ਨਹੀਂ ਇਹਨਾਂ ਦੀ ਸਮਝ, ਨਾ ਮਾਨਵ ਨੂੰ ਆਈ ਹੈ, ਆਦਮੀ ਨੂੰ ਨਹੀਂ ਆਈ। ਜਨਰਲ ਆਦਮੀ ਨੂੰ ਕੀ ਸਮਝ, ਜਨਰਲ ਆਦਮੀ ਜਿਹੜਾ ਸਾਰਿਆਂ ਦੇ ਮਗਰੇ ਲੱਗਿਆ ਫਿਰਦਾ, ਫਨਿੰਦਾ ਉਹ ਆਪੀ ਭੋਰੇ 'ਚ ਬੈਠਾ, ਉਹਨੂੰ ਜੇ ਸਮਝ ਆਉਂਦੀ ਭੋਰੇ 'ਚ ਬੈਠਣ ਦੀ ਲੋੜ ਕੀ ਸੀ। ਦਾਨਵ ਦੇਵ ਦੋਨੇ ਹੰਕਾਰੀ ਨੇ, ਉਹਨਾਂ ਨੂੰ ਲੋੜ ਨਹੀਂ ਹੈ, ਦਾਨਵ ਤਾਂ ਆਪ ਰੱਬ ਬਣੇ ਹੋਏ ਨੇ, ਉਹ ਤਾਂ ਰੱਬ ਨੂੰ ਇਹ ਮੰਨਦੇ ਮੁਨਕਰ ਨੇ, ਖੈਰ ਕਿਉਂ ਅਸਲੀ ਉਹਨਾਂ ਨੂੰ ਦੱਸਿਆ ਕਿਸੇ ਨੇ ਨਹੀਂ, ਨਕਲੀ ਨੂੰ ਉਹਨਾਂ ਨੇ ਮੰਨਿਆ ਕੋਈ ਨਹੀਂ। ਨਾ ਪਾਵੇ ਭੇਵ, ਭੇਵ ਵਿਚਾਰਿਆਂ ਨੇ ਕਿੱਥੋਂ ਪਾਉਣਾ ਸੀ, ਦੇਵਤਿਆਂ ਨੂੰ ਲੋੜ ਨਹੀਂ ਹੁੰਦੀ, ਦੇਵਤਿਆਂ ਨੂੰ ਤਾਂ ਆਹੀ ਲੋੜ ਹੈ ਵੀ ਉਹਨਾਂ ਦਾ ਆਪਣੀ ਪੂਜਾ ਹੁੰਦੀ ਹੈ, ਆਮ ਲੋਕ ਪੂਜਾ ਕਰਦੇ ਨੇ, ਪੂਜਾ ਦਾ ਧਾਨ ਛਕੀ ਛਕਾਈ ਜਾਂਦੇ ਨੇ, ਉਹਦੀ ਇੱਜ਼ਤ ਬਣੀ ਹੁੰਦੀ ਹੈ। ਆ ਪੂਜਾ ਪਾਜਾ ਕਰੀ ਉਹ ਵੀ ਕਰੀ ਜਾਂਦੇ ਨੇ ਦਿਖਾਵੇ ਦੀ, ਜਿਵੇਂ ਮੂਰਤੀ ਪੂਜਾ ਹੋ ਗਈ, ਇਹ ਹੋ ਗਈ, ਗੰਗਾ ਨੂੰ ਪੂਜ ਲਿਆ, ਸੂਰਜ ਨੂੰ ਪੂਜ ਲਿਆ, ਪਾਣੀ ਦੇ ਲਿਆ, ਇਹੋ ਜਿਹਾ ਕੰਮ ਧਰਮ ਇਹਨਾਂ ਦੇਵਤਿਆਂ ਦੇ ਹੀ ਧਰਮ ਨੇ ਸਾਰੇ ਕਰੇ ਹੋਏ, ਜਿੰਨੇ ਇਹ ਧਰਮ ਚਲਾਏ ਹੋਏ ਨੇ, ਜਿਹਨਾਂ ਨੂੰ ਕਿਹਾ ਵੀ ਇਹ ਧਰਮ ਫੋਕਟ ਨੇ ਧਰਮ ਸਾਰੇ ਹੀ, ਇਹ ਸਾਰੇ ਦੇਵਤਿਆਂ ਦੇ ਧਰਮ ਚਲਾਏ ਹੋਏ ਨੇ, ਇਹ ਦੇਵਤਿਆਂ ਦੇ ਇੰਨੇ ਸਾਰੇ ਧਰਮ। ਵੇਦ ਔ ਕਤੇਬ ਨੇਤ ਨੇਤ ਕਹਿ ਕਹਿਤ ਹੈ, ਵੇਦ ਔਰ ਕਤੇਬ ਬੇਅੰਤ ਬੇਅੰਤ ਕਹੀ ਜਾਂਦੇ ਨੇ, ਨੇਤ ਨੇਤ ਕਹਿ ਕਹਿਤ ਹੈ, ਉਹ ਕਹਿੰਦੇ ਨੇ ਸਾਨੂੰ ਨੀ ਸਮਝ ਆ ਰਹੀ ਕੀ ਹੈ, ਨਾਚ ਤੋਂ ਫਿਰ ਬੇਅੰਤ ਸਾਰੇ ਕਹਿੰਦੇ ਨੇ। ਨਾਚਤ ਫਿਰਤ ਮੋਰ ਬਾਂਦਰ ਕਰਤ ਘੋਰ, ਬਾਂਦਰ ਹੈ ਬਾਦਰ, ਬਾਂਦਰ ਕਰਤ ਘੋਰ ਬੱਦਲ, ਨਾਚਤ ਫਿਰਤ ਮੋਰ ਬਾਂਦਰ ਕਰਤ ਘੋਰ, ਬੱਦਲ ਜਦੋਂ ਗੱਜਦਾ ਹੈ ਤਾਂ ਮੋਰ ਨੱਚਦਾ, ਜਦੋਂ ਸੱਚ ਗਰਜਦਾ ਹੈ ਤਾਂ ਜਿਹੜੇ ਸੱਚ ਦੇ, ਸਮਝਿਆ ਨੀ, ਜਿਹੜਾ ਸੱਚ ਦਾ ਪਿਆਰਾ ਹੈ ਉਹ ਮੋਰ ਹੈ ਨਾ, ਜੇ ਬੱਦਲ ਗਰਜਦਾ ਜਾਂ ਸੱਚ ਜਾਂ ਗਰਜਨ ਹੁੰਦੀ ਹੈ ਤਾਂ ਮੋਰ ਨੱਚਦਾ ਜਿਵੇਂ। ਦਾਮਣੀ ਅਨੇਕ ਭਾਉ ਕਰੇ ਉਹੀ ਕਰਤਾ ਹੈ, ਜਿਹੜੀ ਦਾਮਣੀ ਹੈ ਬਿਜਲੀ ਹੈ ਉਹ ਵੀ ਅਨੇਕਾਂ ਚਮਕਾਂ ਦਿਖਾਉਂਦੀ ਹੈ, ਭਾਉ ਕਰਦੀ ਹੈ, ਕਦੇ ਇੱਧਰ ਚਮਕਦੀ ਹੈ, ਉੱਧਰ ਚਮਕਦੀ ਹੈ, ਉੱਧਰ ਚਮਕਦੀ ਹੈ, ਉੱਧਰ ਚਮਕਦੀ ਹੈ, ਉਹ ਵੀ ਬਹੁਤ ਸਾਰੇ ਫਿਰ ਭਾਉ ਦਿਖਾਉਂਦੀ ਹੈ, ਆਪਣੇ ਰੂਪ ਦਿਖਾਉਂਦੀ ਹੈ, ਬਿਜਲੀ ਵੀ ਆਪਣੇ ਕਈ ਰੂਪ ਦਿਖਾਉਂਦੀ ਹੈ, ਕਿਤੇ ਸਾੜ ਦਿੰਦੀ ਹੈ, ਕਿਤੇ ਪੈ ਜਾਂਦੀ ਹੈ, ਕਿਤੇ ਡਰਾ ਦਿੰਦੀ ਹੈ, ਦੇਖੋ ਨਾ ਕਿਤੇ ਕਿਤੇ ਡਰ ਜਾਂਦਾ, ਕਈ ਬਿਲਡਿੰਗਾਂ ਢਾਹ ਜਾਂਦੀਆਂ ਨੇ, ਕਈ ਜਗ੍ਹਾ ਦਰਖਤ ਸੜ ਜਾਂਦੇ ਨੇ, ਕਈ ਕਹਿੰਦਾ ਜੀ ਇੱਥੇ ਸੱਪ ਦੀ ਸੱਪ 'ਤੇ ਪੈ ਗਈ ਬਿਜਲੀ, ਆ ਜਿਹੜੇ ਫੜੀਆਂ ਨੇ ਇਹਨਾਂ 'ਤੇ ਬਿਜਲੀ ਬਹੁਤ ਪੈਂਦੀ ਹੈ।
ਕਹਿੰਦੇ ਕਾਲਾ ਸੀਸਾ ਪਾਉਣਾ ਇੱਥੇ ਦਰਖਤ ਤੇ ਤਾਂ ਪਈ ਆ ਬਿਜਲੀ। ਗੱਲ ਕੀ ਹੈ, ਬਿਜਲੀ ਦਾ ਪਾਣੀ ਆਉਂਦਾ ਤੇ ਬਿਜਲੀ ਜਿਹੜਾ ਖੰਡ 'ਚ ਬੜਿਆ ਬੈਠਾ ਉਹ ਬਿਜਲੀ ਦੇ ਡਰ ਦਾ ਖੰਡ 'ਚ ਬੜਿਆ ਬੈਠਾ। ਸੱਚ ਤੋਂ ਬਹੁਤ ਡਰਦੇ ਹੁੰਦੇ ਨੇ, ਕੋਈ ਉਹੋ ਜਿਹਾ ਨਾ ਮਿਲ ਜਾਏ ਕਿਤੇ। ਚੰਦਰਮਾ ਤੇ ਸੀਤਲ ਨਾ ਸੂਰਜ ਤੇ ਤਪਤ ਤੇਜ, ਨਾ ਤਾਂ ਚੰਦਰਮਾ ਤੋਂ ਸੀਤਲ ਹੈ ਕੋਈ ਚੀਜ਼, ਨਾ ਸੂਰਜ ਤੋਂ ਗਰਮ ਹੈ ਕੋਈ ਚੀਜ਼। ਚੰਦਰਮਾ ਸੀਤਲ ਹੁੰਦਾ ਮੰਨਿਆ ਗਿਆ ਨਾ, ਠੰਡਾ ਦੂਰੋਂ ਹੀ ਠੰਡ ਆਉਂਦੀ ਹੈ ਚੰਦਰਮਾ ਦੀ, ਜਾਂ ਕੋਲ ਜਾਊ ਫਿਰ ਤੁਸੀਂ ਸੀਤਲ ਆਉਣਾ। ਇੰਦਰ ਸੋ ਨਾ ਰਾਜਾ ਭਵ ਭੂਮ ਕੋ ਭਰਤ ਹੈ, ਜਿਹੜਾ ਇੰਦਰ ਵਰਗਾ ਕਹਿੰਦੇ ਰਾਜਾ, ਇੱਥੇ ਕੋਈ ਨਹੀਂ ਸਾਰੇ ਮੰਨਦੇ ਨੇ, ਆਮ ਲੋਕ ਇਹੀ ਮੰਨਦੇ ਨੇ, ਇੰਦਰ ਵਰਗਾ ਕੋਈ ਰਾਜਾ ਨਹੀਂ ਹੈ। ਇੰਦਰ ਦੇਵਤਿਆਂ ਦਾ ਰਾਜਾ ਨਾ, ਦੇਵਤੇ ਚੰਗਾ ਮੰਨਦੇ ਨੇ ਇੰਦਰ ਨੂੰ, ਉਹ ਰਾਕਸ਼ ਨਹੀਂ ਮੰਨਦੇ ਚੰਗਾ, ਰਾਕਸ਼ਾਂ ਦੀ ਗੱਲ ਨਹੀਂ ਕਿ ਕਰੀ ਹੋਈ, ਧਰਮ ਦੇਵਤਿਆਂ ਦਾ ਹੁੰਦਾ। ਇੰਦਰ ਤੋਂ ਨਾ ਰਾਜਾ ਭਵ ਭੂਮ ਕੋ ਭਰਤ ਹੈ, ਭਵ ਭੂਮ ਕੋ ਭਰਤ ਹੈ, ਅਡੀ ਭੂਮ ਹੈ ਨਾ, ਇਹਨੂੰ ਪਦਾਰਥਾਂ ਨਾਲ ਭਰ ਦਿੰਦਾ, ਭਰ ਕੇ ਰੱਖ ਦਿੰਦਾ ਲੋਕਾਂ ਵਾਸਤੇ। ਸ਼ਿਵ ਸੇ ਫਲਦਾਰ ਬਾਗ ਲਵਾ ਦੇਣੇ ਵੀ ਲੋਕ ਖਾਣਗੇ, ਸਮਝੇ ਨੀ, ਫਸਲਾਂ ਜ਼ਿਆਦਾ ਹੋਣ ਵੀ ਲੋਕ ਭੁੱਖੇ ਨਾ ਮਰਨ, ਫਿਰ ਇਲਾਜ ਕਰਨੇ ਲੋਕਾਂ ਦੇ ਬਿਮਾਰੀਆਂ ਦੇ ਵੀ ਮਰਨ ਘੱਟ, ਆਪੇ ਭਰੀ ਜਾਣੀ ਆ ਭੋਗ। ਮੌਤ ਦਾ ਜਿਵੇਂ ਜਦੋਂ ਬੱਚੇ ਨੇ ਛੋਟੀ ਉਮਰ 'ਚ ਮਰ ਜਾਂਦੇ ਨੇ, ਜੇ ਉਹਨਾਂ ਦਾ ਇਲਾਜ ਦੇਖ ਹੋਵੇ ਤਾਂ ਭਰ ਜੂਗੀ ਭੋਗ। ਜਿਹੜੇ ਚੰਗੇ ਰਾਜ ਪ੍ਰਬੰਧ ਹੁੰਦੇ ਨੇ ਇੱਦਾਂ ਦੀਆਂ ਗੱਲਾਂ ਕਰਦੇ ਹੁੰਦੇ। ਸ਼ਿਵ ਸੇ ਤਪੱਸੀ ਆਦਿ ਬ੍ਰਹਮਾ ਸੇਨਾ ਵੇਦਚਾਰੀ, ਕਹਿੰਦੇ ਸ਼ਿਵ ਵਰਗਾ ਤਪੱਸਵੀ ਕੋਈ ਨਹੀਂ, ਜਿਹੜਾ ਆਦਿ ਬ੍ਰਹਮਾ ਉਹਦੇ ਵਰਗਾ ਵੇਦਾਚਾਰੀ ਕੋਈ ਨਹੀਂ, ਵੇਦ ਮਤਲਬ ਵੇਦਾਂ ਦੇ ਵਿਆਖਿਆ ਕਰਨ ਵਾਲਾ ਕੋਈ ਨਹੀਂ ਵੇਦਾਚਾਰੀ, ਵੇਦ ਵਰਗਾ ਆਚਰਣ ਵੀ ਉਹਦਾ, ਐਸੀ ਨਹੀਂ ਗੱਲ। ਸੰਤ ਕੁਮਾਰ ਸੀ ਤਪੱਸਿਆ ਨਾ ਅਣਤ ਹੈ, ਜਿਹੜਾ ਸੰਤ ਕੁਮਾਰ ਹੈ ਉਹਦੇ ਵਰਗੀ ਤਪੱਸਿਆ ਮੁਸ਼ਕਲ ਹੈ ਕਰਨੀ। ਸੰਤ ਕੁਮਾਰ ਦੇ ਉੱਤੇ ਬ੍ਰਹਮਾ ਦਾ ਅਸਰ ਘੱਟ ਹੈ, ਸ਼ਿਵਜੀ ਦਾ ਜ਼ਿਆਦਾ, ਕਿ ਤਪੱਸਿਆ ਸ਼ਿਵਜੀ ਦੇ ਹਿੱਸੇ 'ਚ ਆਈ ਹੋਈ ਹੈ। ਇਸ ਕਰਕੇ ਸੰਤ ਕੁਮਾਰ ਨੂੰ ਨੀਹਰਾਂ ਨੇ ਬਹੁਤੀ ਦਿੱਤੀ ਹਿੰਦੂਆਂ ਨੇ, ਸਨਾਤਨ ਨੂੰ, ਸਨਾਤਨ ਨੂੰ ਦਿੱਤੀ ਹੈ। ਸਨਾਤਨ ਧਰਮ ਪ੍ਰਮਾਣ ਹੈ, ਸੰਤ ਕੁਮਾਰ ਵਾਲਾ ਧਰਮ ਨਹੀਂ ਚੱਲਿਆ, ਕਿਉਂ ਉਹਦੇ 'ਤੇ ਰੰਗ ਦੂਆ ਚੜਿਆ ਹੋਇਆ ਸੀ ਤਪੱਸਿਆ ਵਾਲਾ, ਉਹ ਰਾਜੇ ਨੇ ਨਹੀਂ ਪ੍ਰਮਾਣ ਕੀਤਾ। ਰਾਜਾ ਦਾ ਪ੍ਰਮਾਣ ਸਿਰਫ ਸ਼ਾਸਤਰਾਂ ਦੇ ਧਰਮ ਨੂੰ ਕਰਦਾ ਹੈ, ਗਿਆਨ ਧਰਮ ਇਹ ਵੀ, ਰਾਜੇ ਵਾਲਾ ਵੀ ਧਰਮ ਗਿਆਨ ਧਰਮ ਹੈ, ਪਰ ਇਹ ਗਿਆਨ ਸੰਸਾਰੀ ਹੈ, ਨਿਰਾਕਾਰੀ ਗਿਆਨ ਤੋਂ ਅਲਰਜੀ ਹੈ ਰਾਜੇ ਨੂੰ, ਆਤਮ ਗਿਆਨ ਤੋਂ ਤਾਂ ਅਲਰਜੀ ਹੈ ਰਾਜੇ ਨੂੰ, ਉਹ ਵੀ ਜ਼ਿਆਦਾ ਅਲਰਜੀ ਹੈ ਜਦੋਂ ਉਹਦੇ ਗਲ ਪੈਂਦਾ, ਜਦੋਂ ਰਾਜੇ ਨੂੰ ਰਾਜਾ ਹੀ ਨਹੀਂ ਬਣਦਾ, ਉਹਨਾਂ ਚਿਰ ਨਹੀਂ ਅਲਰਜੀ, ਜਿੰਨਾ ਚਿਰ ਉਹ ਚੰਗੀਆਂ ਗੱਲਾਂ ਕਰਦਾ, ਭਾਈ ਰਲ ਕੇ ਰਹੋ, ਇਹ ਕਰੋ ਉਹ ਕਰੋ, ਉਹਨਾਂ ਚਿਰ ਠੀਕ ਹੈ। ਜਦੋਂ ਇਹ ਸਟੇਜ ਤੋਂ ਗਾਹਾਂ ਵੱਧਦਾ ਫਿਰ ਉਹਨੂੰ ਵੀ ਅਲਰਜੀ ਹੋ ਜਾਂਦੀ ਹੈ। ਧਰਮ ਨੂੰ ਸਾਰੇ ਚੰਗਾ ਤਾਂ ਕਹਿੰਦੇ ਨੇ ਜਿੰਨਾ ਚਿਰ ਰਾਜੇ ਨੂੰ ਵੀ ਚੰਗਾ ਹੀ ਕਹੀ ਜਾਣ, ਜਾਂ ਰਾਜੇ 'ਚ ਨੁਕਸ ਕੱਢਣ ਲੱਗ ਜਾਣ ਫਿਰ ਰਾਜਾ ਪਰੇਸ਼ਾਨ ਹੋ ਜਾਂਦਾ। ਗਿਆਨ ਕੇ ਵਿਹੀਨ ਕਾਲ ਫਾਸ ਕੇ ਅਧੀਨ ਸਦਾ, ਗਿਆਨ ਕੇ ਵਿਹੀਨ ਨੇ ਜਿਹੜੇ, ਕਾਲ ਫਾਸ ਕੇ ਅਧੀਨ ਵੀ ਹੈ ਸਾਰੇ, ਚਾਹੇ ਉਹ ਵਿਦ ਚਾਹੇ ਉਹ ਬ੍ਰਹਮਾ ਸਾਹਿਬ ਵੇਦਾਚਾਰੀ ਹੋਵੇ, ਚਾਹੇ ਉਹ ਸ਼ਿਵਜੀ ਵਰਗਾ ਤਪਸਵੀ ਹੋਵੇ, ਸਮਝਿਆ ਨੀ, ਚਾਹੇ ਉਹ ਮਤਲਬ ਹੈ ਆ ਜਿਹੜਾ ਸੀਗਾ ਸਨਾਤਨ ਸੰਤ ਸਨਕਾਦਿਕ ਸਨਕ ਕੁਮਾਰ ਹੋਵੇ।